ਹੈਲੋ ਫਰੈਂਡ, मैं हाँ मिडल क्लास जनता वाला। अगर ਤੁਹਾਡੇ ਵੀ ਕੋਈ ਬਿਜ਼ਨਸ ਦੀ ਇਨਕੁਆਇਰੀ ਜਾਂ ਵੀਡੀਓ ਵਗੈਰਾ ਅਪਲੋਡ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਆਪਣੇ ਈਮੇਲ ਐਡਰੈਸ ਦੇ ਉੱਤੇ ਸੈਂਡ ਕਰ ਦਿੱਤਾ ਜਾਵੇ। ਠੀਕ ਹੈ, ਤੁਸੀਂ ਆਪਣਾ ਉੱਥੇ ਮੋਬਾਈਲ ਨੰਬਰ WhatsApp ਦੇ ਨਾਲ ਸੈਂਡ ਕਰ ਦਿਓ ਤੇ ਮੈਂ ਤੁਹਾਡਾ ਜਿਹੜਾ ਵਾ